नाम निरंजन होए, ऐसा नाम निरंजन होए, पढ़ो सारे, ऐसा नाम निरंजन होए, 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 जेको मन जाने मन कोए, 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 ऐसा नाम निरंजन होए, ऐसा नाम निरंजन होए, ऐसा नाम निरंजन होए, ऐसा नाम निरंजन होए, जेको मन जाने मन कोए, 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 ऐसा नाम निरंजन होए, ऐसा नाम निरंजन होए, ऐसा नाम निरंजन होए, ऐसा नाम निरंजन होए। मन्ने की गत कहीं न जाए, मन्ने की गत कहीं न जाए, जेको कहे पीछे पछताए, जेको कहे पीछे पछताए, कागद कलम न लिखन हार, कागद कलम न लिखन हार, मन्ने का व्याकरण विचार, मन्ने का व्याकरण विचार, ऐसा नाम निरंजन होए, जेको मन जाने मन कोए, ऐसा नाम निरंजन होए, जेको मन जाने मन कोए, ऐसा नाम निरंजन होए, ऐसा नाम निरंजन होए, ऐसा नाम निरंजन होए, ऐसा नाम निरंजन होए, जेको मन जाने मन कोए, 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 ऐसा नाम निरंजन होए, ऐसा नाम निरंजन होए, संगत बोले ऐसा नाम, ऊंची बोलो, हाँ
मन ने सुरत होवे मन बुद्ध, मन ने सुरत होवे मन बुद्ध, मन ने सगल पवन की सुध, मन ने सगल पवन की सुध, मन ने मो चोटा न खाए, मन ने मो चोटा न खाए, मन ने जम के साथ न जाए, मन ने जम के साथ न जाए, ऐसा नाम निरंजन हो जे को मन जाने मन को, ऐसा नाम निरंजन हो जेको मन मन जाने मन को, ऐसा नाम निरंजन हो, ऐसा नाम निरंजन हो, ऐसा नाम निरंजन हो, ऐसा नाम निरंजन हो। मन ने मार्ग ठाक न पाए, मन ने मार्ग ठाक न पाए, मन ने पस्यों पर गट जाए, मन ने पस्यों पर गट जाए, मन ने मग न चले पंथ, मन ने मग न चले पंथ, मन ने धर्म से तीसन बंद, मन ने धर्म से तीसन बंद, ऐसा नाम निरंजन हो जेको मन जाने मन को, ऐसा नाम निरंजन हो जेको मन जाने मन को, ऐसा नाम निरंजन हो, ऐसा नाम निरंजन हो, नाम निरंजन हो, ऐसा नाम निरंजन हो। मन ने पावे मोख द्वार, मन ने पावे मोख द्वार, मन ने परवारे साधार, मन ने परवारे साधार, मन ने तरे तारे गुर सिख, मन ने तरे तारे गुर सिख, मन ने नानक पावे न पिख, मन ने नानक पावे न पिख, ऐसा नाम निरंजन हो जेको मन जाने मन को, ऐसा नाम निरंजन हो जेको मन जाने मन को, ऐसा नाम निरंजन हो, ऐसा नाम निरंजन हो, ऐसा नाम निरंजन हो, ऐसा नाम निरंजन हो। गुरु वाहे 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 Why, group, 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 why,
वाहेगुरु संगत बोले सारी वाहेगुरु संगत बोले सारी वाहेगुरु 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 गुरु वाहेगुरु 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 गज के वाहेगुरु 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 ऐसा नाम निरंजन होए ऐसा नाम निरंजन होए ऐसा नाम निरंजन होए ऐसा नाम निरंजन होए बड़ी खुशी की गल है साडे विच परम पूजनीक परम सत्कार योग भाई साहब भाई गुर इकबाल सिंह जी वो पहुँचे ने साडे गरीबां दीयां बेनतियां नूं प्रवान करदे होए धन गुरु नानक सच्चे पातशाह जी की प्यारी मिठी बाणी दे विचों पढ़िया ऐसा नाम निरंजन होए जे को मन जाने मन कोए सारे बोलो जे को मन जाने मन कोए बाणी पढ़न वाला भी वड्डा है वड्डा है मुबारक के जड़ा बाणी पढ़दा है बाणी नू सुनन वाला भी वड्डा है पर मेरे साहब कहिंदे जड़ा पढ़न तो बाद सुनन तो बाद बाणी नू कमावे ओदी गत कही नहीं जा सकती कह दे वाहेगुरु वाहेगुरु ओदी गत कही नहीं जा सकती जड़ा कमावे जड़ा बाणी नू मन्ने मन्ने मनन वाला वड्डा है आ जिन्हें इत्थे गुरु ग्रंथ साहिब पिता जी के दर्शन कर रहे हो प्यारे हो दर्शन करन वाला वड्डा है पर दर्शन करन वाले तो भी वड्डा ओ जो सतगुरु कहिंदे ने सतगुरु दे कहे हुए बचना नू जड़ा कमाउणा शुरू कर देवे ये मेरी भी अरदास करो अपनी भी अरदास करो सतगुरु कृपा करके मनन भगती साडे गरीबां दे अंदर पाउण मनन भगती ये बड़ी वड्डी भगती है मनन वाली भगती गुरु कृपा करे बख्शिश करे महापुरख एक मिसाल देंदे सी कहिंदे एक बंदा गया बाहर सुनियो जदों बाहर गया तो उन्हें रोज़ अपनी घरवाली नूं एक चिट्ठी लिखनी चिट्ठी तो घरवाली नूं रूटीन मुताबक रोजाना एक चिट्ठी मिलनी सुनियो हुण जदों चिट्ठी मिलनी ना घरवाली नूं चिट्ठी दा इन्ना सत्कार करना चिट्ठी नूं अखां ते भी लाउणा मुख नाल भी चुमणा सिर ते भी रखना जिन्नियां चिट्ठियां मिलनियां उन्हां दे अगे धूफ बत्ती भी करनी कि मेरे पति दी चिट्ठी आई है कह दे वाहेगुरु वाहेगुरु नहीं नहीं इदां ना बोलो गज के बोलो वाहेगुरु बड़ा सत्कार करना चिट्ठियां दा कि मेरे पति दी चिट्ठी आ रही अखां ते भी चिट्ठियां लाउणियां मुख नाल भी चुमणियां सिर ते भी रखणियां धूफ बत्ती भी करनी रोज चिट्ठियां दा इन्ना सत्कार करना जदों दो चार महीनिया बाद पति आया वापस ते माण विच कहिंदी ए कहिंदी तुहानूं मेरे वर्गी पत्नी लभणी नहीं कोई वी की होया कहिंदी मैं तुहाडा सत्कार ते करना ही करना है वेखो तुहाडियां चिट्ठियां दा मैं किन्ना सत्कार कीता पहले मैं अखां नाल लाउंदी नहीं मुख नाल चुमदी नहीं सिर ते रखदी नहीं धूप बत्ती कर चिट्ठियां किन्ने सत्कार नाल संभाल के रखियां ने ते पति कहण लगा भागां वाली है सच्ची गल है तू मेरियां चिट्ठियां दा सत्कार बड़ा कीता बड़ा सत्कार किया धूप बत्ती भी करती रही सिर ते भी रखती रही मुख नाल भी चुमदी रही अखां ते भी लाउंदी रही है पर एक गल दस जिहड़े चिट्ठियां दे विच मैं कम लिखदा रहा वह किते कि नहीं कहिंदी वह तो एक भी नहीं किया कहदे वाहेगुरु वाहेगुरु वह तो एक भी नहीं किया तो घर वाला कहिंदा फिर तेरे किते सत्कार नूं मैं की करा जे तू मेरा कहा होया मन्निया ही ना फिर तेरे किते सत्कार नूं की करना
ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਸ਼ਨ ਕਰਨੇ ਮੱਥਾ ਟੇਕਣਾ ਮੁਬਾਰਕ, ਗੁਰੂ ਸਾਹਿਬ ਅੱਗੇ ਭੇਟਾਵਾਂ ਚੜ੍ਹਾਉਣੀਆਂ ਮੁਬਾਰਕ। ਪਰ ਸਤਿਗੁਰੂ ਵੀ ਆਪਣੇ ਮਨ 'ਚ ਸੋਚਦੇ ਹੋਣਗੇ ਨਾ, ਮੱਥੇ 'ਤੇ ਰੋਜ਼ ਟੇਕਦਾ, ਮਾਇਆ ਵੀ ਰੋਜ਼ ਭੇਟਾ ਚੜ੍ਹਾਉਂਦਾ, ਕੀਮਤੀ ਕੀਮਤੀ ਮੈਨੂੰ ਰੁਮਾਲੇ ਵੀ ਅਰਪਣ ਕਰਦਾ, ਪਰ ਤੇਰੀਆਂ ਆਹ ਸਾਰੀਆਂ ਚੀਜ਼ਾਂ ਨੂੰ ਮੈਂ ਕੀ ਕਰਾਂ ਜੇ ਤੂੰ ਮੇਰਾ ਕਿਹਾ ਹੋਇਆ ਇੱਕ ਵੀ ਬਚਨ ਨਾ ਕਮਾਇਆ। ਗੱਲ ਤੇ ਹੈ, ਜੋ ਕੁਝ ਵੀ ਅਸੀਂ ਪੜ੍ਹੀਏ, ਜੋ ਕੁਝ ਵੀ ਸੁਣੀਏ, ਮੈਂ ਵੀ ਕਮਾਵਾਂ, ਬੋਲਣ ਵਾਲੇ ਵੀ ਕਮਾਉਣ, ਤੇ ਸੱਚੇ ਸੁਣਨ ਵਾਲੇ ਵੀ ਕੁਝ ਨਾ ਕੁਝ ਕਮਾਉਣ, ਤੇ ਗੁਰੂ ਦੀ ਖੁਸ਼ੀ ਤਾਂ ਮਿਲੇਗੀ, ਉਹ ਤੋਂ ਬਿਨਾਂ ਗੱਲ ਨਹੀਂ ਬਣਨੀ। ਹੈਂਜੀ, ਮੈਂ ਭਾਈ ਸਾਹਿਬ ਜੀ ਦੇ ਕੋਲੋਂ ਇਹ ਬਚਨ ਸੁਣਿਆ ਸੀ, ਇੱਕ ਟੀਟੀ ਦੀ ਵਾਰਤਾ ਇੱਕ ਮੈਗਜ਼ੀਨ ਦੇ ਵਿੱਚ ਛਪੀ, ਸੁਣਿਓ। ਟੀਟੀ ਰੋਜ਼ਾਨਾ ਟਿਕਟਾਂ ਚੈੱਕ ਕਰਦਾ, ਰੂਟੀਨ ਹੈ ਉਹਦਾ, ਕੰਮ ਹੈ, ਕਿਰਤ ਹੈ। ਅਤੇ ਇੱਕ ਦਿਨ ਟਿਕਟਾਂ ਚੈੱਕ ਪਿਆ ਕਰੇ, ਅਤੇ ਟ੍ਰੇਨ ਦੇ ਜਿਸ ਡੱਬੇ ਦੇ ਵਿੱਚ ਟਿਕਟਾਂ ਚੈੱਕ ਕਰਦਾ ਨਾ, ਉਸ ਡੱਬੇ ਦੇ ਵਿੱਚ ਸੁਣਨ ਵਾਲਾ ਬਚਨ ਜੇ ਸੁਣਨ ਵਾਲਾ, ਉਸ ਡੱਬੇ ਦੇ ਵਿੱਚ ਇੱਕ ਬੜੀ ਪਿਆਰੀ ਹਸਤੀ, ਬੜੇ ਪਿਆਰੇ ਮਹਾਂਪੁਰਖ ਬੈਠੇ ਨੇ, ਸੰਤ ਲੀਲਾ ਸ਼ਾਹ ਜੀ। ਸਵਾਲ ਪੈਦਾ ਹੁੰਦਾ ਨਾ ਅੰਦਰ, ਮਹਾਰਾਜ ਜੀ ਤੁਸੀਂ ਕਿਰਪਾ ਕਰਕੇ ਕਹਿੰਦੇ ਹੋ ਮੰਨਾ, ਤੇ ਮੰਨਾ ਮੈਂ ਕਿਵੇਂ? ਇੱਕ ਓਅੰਕਾਰ ਤੋਂ ਲੈ ਕੇ 18, 10, 20 ਤੱਕ ਇੱਕੋ ਵਾਰੀ ਸਾਰੇ ਬਚਨ ਮੈਂ ਮੰਨ ਨਹੀਂ ਸਕਦਾ, ਨਹੀਂ ਮੰਨ ਸਕਦਾ। ਮਹਾਰਾਜ ਜੀ ਕੋਈ ਜੁਗਤੀ ਦੱਸ ਦਿਓ। ਤੇ ਮਹਾਰਾਜ ਕਹਿੰਦੇ, ਅੱਛਾ ਜੇ ਇੱਕੋ ਵਾਰੀ ਸਾਰੀ ਬਾਣੀ ਨਹੀਂ ਨਾ ਮੰਨ ਸਕਦਾ, ਇੱਕ ਇੱਕ ਪੰਕਤੀ ਨੂੰ ਮੰਨਣਾ ਸ਼ੁਰੂ ਕਰ ਦੇ, ਥੋੜ੍ਹਾ ਥੋੜ੍ਹਾ ਹੀ ਮੰਨ, ਕਿਸੇ ਪੰਕਤੀ ਨੂੰ ਲੈ ਆਪਣੇ ਉੱਤੇ ਬਹਿਣ ਲਾ, ਕਿ ਇੱਕ ਹਫ਼ਤਾ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਨਿੰਦਾ ਭਲੀ ਕਿਸੇ ਕੀ ਨਾ ਹੀ ਮਨਮੁਖ ਮੁਗਧ ਕਰਨ, ਇਹ ਪੰਕਤੀ ਨੂੰ ਲੈ ਕੇ ਬਹਿਣ ਲਾਲ, ਮੈਂ ਨਿੰਦਾ ਨਾ ਕਰਨੀ ਨਾ ਸੁਣਨੀ। ਇੱਕ ਪੰਕਤੀ ਨੂੰ ਲੈ ਕੇ ਆਪਣੇ ਉੱਤੇ ਪਾਬੰਦੀ ਲਾ, ਇੱਕ ਮਹੀਨਾ ਉਦਾਂ ਮੇਰੇ ਕੋਲ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਪਰ ਇੱਕ ਮਹੀਨਾ ਭਾਵੇਂ ਜਿੰਨੀ ਮਰਜ਼ੀ ਮੈਂ ਲੇਟ ਸੌਵਾਂ, ਪਰ ਇੱਕ ਮਹੀਨਾ ਯਤਨ ਕਰਨਾ ਅੰਮ੍ਰਿਤ ਵੇਲੇ ਉੱਠਣ ਦਾ। ਹੋ ਸਕਦਾ ਇੱਕ ਮਹੀਨੇ ਦੀ ਪਈ ਹੋਈ ਰੂਟੀਨ ਤੇਰੀ ਸਦਾ ਸਦਾ ਵਾਸਤੇ ਉਹ ਰੂਟੀਨ ਬਣ ਜਾਏ। ਕਹਿ ਦਿਓ ਵਾਹਿਗੁਰੂ, ਬਾਤ ਜਿੱਥੇ ਸੀ ਉੱਥੇ ਰਹਿਣ। ਇੱਕ ਵਾਰੀ ਫਿਰ ਬੋਲੋ ਵਾਹਿਗੁਰੂ, ਵਾਹਿਗੁਰੂ। ਤੇ ਇਸੇ ਗੱਲ ਨਾਲ ਟੁੱਕਦਾ ਜ਼ਿਕਰ ਮੈਂ ਮਹਾਂਪੁਰਸ਼ਾਂ ਕੋਲੋਂ ਸੁਣਿਆ ਸੀ, ਕੁਦਰਤੀ ਮੇਰੀਆਂ ਅੱਖੀਆਂ ਸਾਹਮਣੇ ਆ ਗਿਆ। ਮੈਂ ਤਾਂ ਆਪਣਾ ਮੂਡ ਬਣਾ ਲਿਆ ਸੀ ਕਿ ਹੁਣ ਕਥਾ ਕਰਨੀ ਨਹੀਂ, ਕੀਰਤਨ ਕਰਨਾ ਨਹੀਂ, ਮਹਾਂਪੁਰਸ਼ ਆ ਗਏ ਤਾਂ ਸਾਈਡ 'ਤੇ ਬਹਿਣਾ, ਅਤੇ ਚਲੋ ਜਿਵੇਂ ਗੁਰੂ ਬਿੱਧ ਬਣਾ ਰਿਹਾ। ਉਹ ਟੀਟੀ ਟਿਕਟਾਂ ਚੈੱਕ ਕਰਦਾ, ਅਤੇ ਜਿਸ ਡੱਬੇ ਵਿੱਚ ਟਿਕਟਾਂ ਚੈੱਕ ਕਰ ਰਿਹਾ, ਉਸ ਡੱਬੇ ਵਿੱਚ ਇੱਕ ਬੜੀ ਪਿਆਰੀ ਹਸਤੀ, ਨਾਮ ਜਪਣ ਵਾਲੀ ਰੂਹ, ਸੰਤ ਲੀਲਾ ਸ਼ਾਹ ਜੀ ਬੈਠੇ ਨੇ, ਅਤੇ ਮਹਾਂਪੁਰਸ਼ਾਂ ਦਾ ਚਿਹਰਾ ਨਾ ਖਿੱਚ ਪਾ ਰਿਹਾ ਟੀਟੀ ਦੇ ਅੰਦਰ। ਇਹ ਕੋਲ ਗਿਆ, ਅਤੇ ਮਹਾਂਪੁਰਸ਼ਾਂ ਦੀ ਜਦੋਂ ਦਰਸ਼ਨ ਕੀਤੇ, ਮਹਾਂਪੁਰਸ਼ਾਂ ਦੇ ਚਿਹਰੇ ਵੱਲ ਤੱਕਿਆ, ਅਤੇ ਇੰਨਾ ਰਸ ਆਇਆ, ਇੰਨਾ ਆਨੰਦ ਆਇਆ, ਅਤੇ ਮਹਾਂਪੁਰਸ਼ਾਂ ਕੋਲ ਜਾ ਕੇ ਬੇਨਤੀ ਕਰਦਾ, ਕਹਿੰਦਾ ਮਹਾਂਪੁਰਸ਼ੋ ਮੈਨੂੰ ਨਾ ਅਸੀਸ ਦਿਓ, ਆਸ਼ੀਰਵਾਦ ਦਿਓ, ਆਸ਼ੀਰਵਾਦ। ਸੁਣਨ ਵਾਲੀ ਗੱਲ ਜੇ, ਮਹਾਂਪੁਰਸ਼ ਚੁੱਪ, ਕੁਝ ਬੋਲੇ ਨਹੀਂ। ਦੂਜੀ ਵਾਰੀ ਫਿਰ ਕਹਿੰਦਾ, ਕਹਿੰਦਾ ਮਹਾਂਪੁਰਸ਼ੋ ਮੇਰੇ ਗਰੀਬ ਨੂੰ ਅਸੀਸ ਦਿਓ, ਅਸੀਸ, ਆਪਣਾ ਹੱਥ ਮੇਰੇ ਸਿਰ 'ਤੇ ਰੱਖੋ। ਨਾਂ ਦੇ ਵਿੱਚ ਗੜੌਂਦ ਨੇ, ਮਸਤੀ ਦੇ ਵਿੱਚ ਗੁਰੂ ਦੀ ਮਸਤ ਨੇ, ਕੁਝ ਨਹੀਂ ਬੋਲੇ। ਦੋ ਚਾਰ ਮਿੰਟ ਬੀਤੇ, ਫਿਰ ਹੱਥ ਜੋੜੇ, ਹੱਥ ਜੋੜ ਕੇ ਕਹਿੰਦਾ ਮਹਾਂਪੁਰਸ਼ੋ ਮੇਰੀ ਬੇਨਤੀ, ਮੈਨੂੰ ਅਸੀਸ ਦਿਓ। ਅਤੇ ਉਸ ਤੋਂ ਬਾਅਦ ਮਹਾਂਪੁਰਸ਼ ਬੜੀ ਪਿਆਰੀ ਆਵਾਜ਼ ਦੇ ਵਿੱਚ, ਬੜੀ ਬੈਰਾਗਮਈ ਆਵਾਜ਼ ਦੇ ਵਿੱਚ, ਬੜੇ ਭਾਵ ਪੂਰਕਤਾ ਦੇ ਢੰਗ ਦੇ ਨਾਲ ਬੋਲੇ, ਕਹਿਣ ਲੱਗੇ ਆਸ਼ੀਰਵਾਦ ਚਾਹੀਦਾ ਜੀ। ਹਾਂ ਮਹਾਂਪੁਰਖੋ, ਤੁਹਾਡਾ ਚਿਹਰਾ ਹੀ ਮੈਨੂੰ ਇੰਨਾ ਪ੍ਰਭਾਵਿਤ ਕਰ ਗਿਆ। ਕਈ ਵਾਰੀ ਕੋਈ ਮਹਾਂਪੁਰਸ਼ ਬੈਠਾ ਹੋਵੇ ਨਾ ਕਮਾਈ ਵਾਲਾ, ਉਹਦਾ ਚਿਹਰਾ ਹੀ ਇੰਨੀ ਖਿੱਚ ਪਾ ਦਿੰਦਾ, ਦਿਲ ਨਹੀਂ ਕਰਦਾ ਉਹਦੇ ਚਿਹਰੇ ਤੋਂ ਅੱਖਾਂ ਇੱਧਰ ਉੱਧਰ ਕਰੀਏ। ਕਹਿ ਦਿਓ ਵਾਹਿਗੁਰੂ। ਅਸਲੀਅਤ ਵਿੱਚ ਉਹ ਸਰੀਰ ਖਿੱਚ ਨਹੀਂ ਪਾਉਂਦਾ, ਜਿਹੜੀ ਉਹ ਬੰਦਗੀ ਕਰਦਾ, ਕਮਾਈ ਕਰਦਾ, ਉਹ ਕਮਾਈ ਖਿੱਚ ਪਾਉਂਦੀ, ਕਮਾਈ। ਹੈਂਜੀ, ਮਹਾਂਪੁਰਸ਼ੋ ਕਿਰਪਾ ਕਰੋ, ਮੈਨੂੰ ਆਸ਼ੀਰਵਾਦ ਦਿਓ। ਅੱਛਾ ਬੇਟਾ ਤੈਨੂੰ ਆਸ਼ੀਰਵਾਦ ਚਾਹੀਦਾ? ਜੀ ਹਾਂ। ਅੱਛਾ ਜੇ ਆਸ਼ੀਰਵਾਦ ਚਾਹੀਦਾ ਹੈ ਨਾ, ਤੇ ਇਹਦੀ ਭੇਟਾ ਲੱਗੇਗੀ। ਕਹਿ ਦਿਓ ਵਾਹਿਗੁਰੂ, ਵਾਹਿਗੁਰੂ। ਉਹ ਟੀਟੀ ਆਪਣੀ ਵਾਰਤਾ 'ਚ ਲਿਖਦਾ, ਕਹਿੰਦੇ ਮੈਂ ਆਪਣੀ ਜੇਬ 'ਚੋਂ 500 ਦਾ ਨੋਟ ਕੱਢਿਆ, ਅਤੇ ਮਹਾਂਪੁਰਸ਼ਾਂ ਦੇ ਅੱਗੇ ਰੱਖਤਾ, ਅੱਛਾ ਜੀ ਆਹ ਭੇਟਾ ਲੈ ਲਓ ਅਤੇ ਆਸ਼ੀਰਵਾਦ ਦੇ ਦਿਓ। ਅਤੇ ਮਹਾਂਪੁਰਸ਼ ਕਹਿਣ ਲੱਗੇ, ਇਹ ਭੇਟਾ ਨਹੀਂ ਚਾਹੀਦੀ, ਇਹ ਭੇਟਾ ਨਹੀਂ ਚਾਹੀਦੀ ਜੀ, ਕੀ ਚਾਹੀਦਾ ਹੋਰ?
ਕਹਿੰਦੇ ਜੇ ਆਸ਼ੀਰਵਾਦ ਲੈਣਾ ਹੈ ਤੇ ਭੇਟਾ ਚਾਹੀਦੀ ਜੀ, ਕੀ ਭੇਟਾ ਚਾਹੀਦੀ? ਕਹਿੰਦੇ ਤੈਨੂੰ ਕ੍ਰੋਧ ਆਉਂਦਾ, ਗੁੱਸਾ ਚੜ੍ਹਦਾ? ਕਹਿੰਦਾ ਹਾਂ, ਮੈਨੂੰ ਤੇ ਗੱਲ ਗੱਲ ਤੇ ਕ੍ਰੋਧ ਆ ਜਾਂਦਾ ਹੈ। ਕਹਦੇ ਵਾਹਿਗੁਰੂ, ਗੱਲ ਗੱਲ ਤੇ ਗੁੱਸਾ ਚੜ੍ਹਦਾ। ਕਹਿੰਦੇ ਚੰਗਾ ਫਿਰ ਇਹ ਭੇਟਾ ਦੇ ਦੇ, ਆਸ਼ੀਰਵਾਦ ਤੈਨੂੰ ਦੇਵਾਂਗੇ। ਭੇਟਾ ਤੇਰੀ ਇਹ ਹੈ ਕਿ ਅੱਜ ਤੋਂ ਇਹ ਪ੍ਰਣ ਕਰ ਕਿ ਅੱਜ ਤੋਂ ਗੁੱਸਾ ਕਰਨਾ, ਕ੍ਰੋਧ ਕਰਨਾ ਛੱਡਿਆ ਛੱਡਿਆ। ਉਸ ਵੇਲੇ ਟੀਟੀ ਕਹਿੰਦਾ, ਮੈਂ ਮਹਾਂਪੁਰਖਾਂ ਨੂੰ ਕਿਹਾ, ਮਹਾਂਪੁਰਖੋ ਆਸ਼ੀਰਵਾਦ ਦੇਣਾ ਦਿਓ, ਨਹੀਂ ਦੇਣਾ ਨਾ ਦਿਓ, ਪਰ ਆਹ ਜਿਹੜਾ ਗੁੱਸਾ ਨਾ, ਇਹ ਛੱਡਿਆ ਨਹੀਂ ਜਾਂਦਾ। ਕਹਿੰਦੇ ਵਾਹਿਗੁਰੂ, ਹੈ ਨਾ ਚਾਹੁੰਦਿਆਂ ਹੋਇਆ ਵੀ ਆ ਹੀ ਜਾਂਦਾ। ਸਾਡੇ ਨਾਲੋਂ ਚੰਗਾ ਨਿਕਲਿਆ, ਸੱਚ ਬੋਲਿਆ, ਸੱਚੀ ਗੱਲ ਜੇ ਅਸੀਂ ਤੇ ਕਈ ਵਾਰੀ ਵਾਅਦੇ ਕਰ ਕਰਕੇ ਵੀ ਮੁੱਕਰ ਜਾਂਦੇ ਹਾਂ। ਗੁਰੂ ਦੀ ਹਜ਼ੂਰੀ 'ਚ ਆ ਕੇ ਕਈ ਤਰ੍ਹਾਂ ਦੇ ਵਾਅਦੇ ਕਰ ਲਏ, ਮਹਾਰਾਜ ਅੱਜ ਤੋਂ ਅੰਮ੍ਰਿਤ ਵੇਲੇ ਉੱਠਣਾ, ਅੱਜ ਤੋਂ ਬੰਦਗੀ ਕਰਨੀ, ਅੱਜ ਤੋਂ ਸੱਚਾਈ ਵਾਲਾ ਪਹਿਰਾ ਰੱਖਣਾ, ਅੱਜ ਤੋਂ ਮਹਾਂਪੁਰਖਾਂ ਦਾ ਹਰ ਬਚਨ ਕਮਾਉਣਾ। ਸੱਚੀ ਗੱਲ ਹੈ, ਬਾਲ ਜਾਂਦਿਆਂ ਹੀ ਹਰੇਕ ਚੀਜ਼, ਹਰੇਕ ਕੀਤਾ ਹੋਇਆ ਕੌਲ ਆਪਾਂ ਭੁੱਲ ਜਾਂਦੇ ਹਾਂ। ਪਰ ਇਹ ਟੀਟੀ ਸਹੀ ਨਿਕਲਿਆ, ਅੰਦਰ ਡਰ ਕਿ ਜੇ ਮੈਂ ਬਚਨ ਕਰਤਾ, ਬਚਨ ਤੋਂ ਥਿੜਕ ਗਿਆ ਤੇ ਗੱਲ ਬਣਨੀ ਕੋਈ ਨੀ। ਕਹਿੰਦੇ ਵਾਹਿਗੁਰੂ, ਸੱਚ ਬੋਲਤਾ। ਕਹਿੰਦਾ ਮਹਾਂਪੁਰਸ਼ੋ, ਮੇਰੀ ਬੇਨਤੀ, ਆਸ਼ੀਰਵਾਦ ਦੇਣਾ ਦਿਓ, ਨਹੀਂ ਦੇਣਾ ਨਾ ਦਿਓ, ਪਰ ਆਹ ਜਿਹੜਾ ਕਹਿੰਦੇ ਉਹ ਨਾ ਕ੍ਰੋਧ ਕਰਨ ਵਾਲਾ ਸੁਭਾਅ ਛੱਡਦੇ, ਛੱਡਿਆ ਨਹੀਂ ਜਾਂਦਾ ਮੇਰੇ ਕੋਲੋਂ। ਮਹਾਂਪੁਰਸ਼ਾਂ ਨੇ ਹੁਣ ਵੇਖਿਆ ਕਿ ਪੱਕੇ ਤੌਰ 'ਤੇ ਛੱਡ ਨਹੀਂ ਸਕਦਾ, ਅਤੇ ਜਿਹੋ ਜਿਹਾ ਰੋਗੀ ਹੈ ਨਾ, ਕਹਿੰਦੇ ਹੁਣ ਦਵਾਈ ਉਹੋ ਜਿਹੇ ਹਿਸਾਬ ਨਾਲ ਦਿੰਦੇ ਹਾਂ। ਹਾਂਜੀ, ਸਿਆਣਾ ਡਾਕਟਰ ਹੀ ਉਹ ਹੁੰਦਾ ਜਿਹੜਾ ਰੋਗੀ ਦਾ ਰੋਗ ਵੇਖ ਕੇ ਦਵਾਈ ਦੇਵੇ। ਮਹਾਂਪੁਰਸ਼ ਕਹਿੰਦੇ, ਅੱਛਾ ਭਾਈ, ਜੇ ਪੱਕੇ ਤੌਰ 'ਤੇ ਗੁੱਸਾ ਨਹੀਂ ਨਾ ਛੱਡ ਸਕਦਾ, ਕ੍ਰੋਧ ਨਹੀਂ ਛੱਡ ਸਕਦਾ, ਤੇ ਇਉਂ ਕਰ, ਇੱਕ ਮਹੀਨੇ ਲਈ ਛੱਡ ਦੇ। ਕਹਿੰਦੇ ਵਾਹਿਗੁਰੂ, ਵਾਹਿਗੁਰੂ, ਇੱਕ ਮਹੀਨੇ ਲਈ ਛੱਡ ਦੇ। ਉਸੇ ਵੇਲੇ ਫਿਰ ਸਿਰ ਫੇਰਤਾ, ਕਹਿੰਦੇ ਮਹਾਂਪੁਰਸ਼ੋ, ਇੱਕ ਮਹੀਨੇ ਲਈ ਵੀ ਛੱਡਣਾ ਔਖਾ, ਗੱਲ ਗੱਲ 'ਤੇ ਆ ਜਾਂਦਾ ਗੁੱਸਾ, ਨਿੱਘੀ ਜੀ ਗੱਲ ਕੋਈ ਕਰੇ ਸਹੀ ਉਸੇ ਵੇਲੇ ਸਿਰ 'ਤੇ ਚੜ੍ਹ ਜਾਂਦਾ। ਮਹਾਂਪੁਰਸ਼ਾਂ ਨੇ ਵੇਖਿਆ ਇਸ ਚੀਜ਼ ਦਾ ਵੀ ਗਾਹਕ ਨਹੀਂ, ਕਹਿੰਦੇ ਆਸ਼ੀਰਵਾਦ ਤੂੰ ਹੀ ਮੰਗਿਆ ਸੀ ਬੇਟਾ, ਇਉਂ ਕਰ, ਜੇ ਇੱਕ ਮਹੀਨੇ ਲਈ ਵੀ ਨਹੀਂ ਛੱਡ ਸਕਦਾ ਤੇ ਇੱਕ ਹਫ਼ਤੇ ਲਈ ਛੱਡ ਦੇ। ਵੇਖੋ ਔਗਣ ਛਡਾਉਣ ਦਾ ਢੰਗ, ਹੈਂਜੀ, ਇੱਕ ਹਫ਼ਤੇ ਲਈ ਛੱਡ ਦੇ। ਅਤੇ ਟੀਟੀ ਨੇ ਉਸ ਵੇਲੇ ਸਿਰ ਫੇਰਿਆ, ਕਹਿੰਦਾ ਹਾਂ, ਇਹ ਕੰਮ ਮੈਂ ਕਰ ਸਕਦਾ। ਕਹਿੰਦੇ ਵਾਹਿਗੁਰੂ, ਇੱਕ ਹਫ਼ਤੇ ਲਈ ਛੱਡ ਸਕਦਾ। ਹੁਣ ਮਹਾਂਪੁਰਸ਼ਾਂ ਨੇ ਇਹਦੇ ਸਿਰ 'ਤੇ ਹੱਥ ਰੱਖਿਆ, ਸਟੇਸ਼ਨ ਆਇਆ, ਉੱਤਰ ਗਏ, ਟੀਟੀ ਵੀ ਪਿਆਰਿਓ, ਜੋ ਉਹਦੀ ਡਿਊਟੀ ਸੀ, ਟਿਕਟਾਂ ਚੈੱਕ ਕੀਤੀਆਂ, ਆਪਣੀ ਡਿਊਟੀ ਮੁਕਾਈ, ਘਰ ਚਲਿਆ ਗਿਆ। ਹੁਣ ਅਗਲੇ ਦਿਨ ਜਦੋਂ ਰੂਟੀਨ ਨਾਲ ਟਿਕਟਾਂ ਚੈੱਕ ਕਰਨ ਚੜ੍ਹਿਆ ਨਾ, ਅਗਲੇ ਦਿਨ ਰਾਤ ਦੀ ਡਿਊਟੀ ਇਹਦੀ ਲੱਗੀ, ਅਤੇ ਜਦੋਂ ਟਿਕਟਾਂ ਚੈੱਕ ਕਰਨ ਵਾਸਤੇ ਡੱਬੇ 'ਚ ਚੜ੍ਹਿਆ, 9:30 ਦਾ ਸਮਾਂ, ਅਤੇ ਇੱਕ ਬੰਦਾ ਨਾ ਉੱਪਰਲੀ ਸੀਟ ਦੇ ਉੱਤੇ ਲੇਟਿਆ ਹੋਇਆ ਸੁੱਤਾ ਪਿਆ, ਉਹਨੂੰ ਲਾਇਆ ਵੀ ਟਿਕਟ ਚੈੱਕ ਕਰਾ, ਟਿਕਟ ਚੈੱਕ ਕਰਾ। ਅਤੇ ਉਹ ਇੰਨੇ ਗੁੱਸੇ ਵਿੱਚ ਆ ਗਿਆ, ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ ਕਿ ਏਡੀ ਸੋਹਣੀ ਮੈਨੂੰ ਨੀਂਦ ਆਈ ਸੀ, ਮੇਰੀ ਨੀਂਦ ਤੁਸੀਂ ਖਰਾਬ ਕਰ ਦਿੱਤੀ, ਜਦੋਂ ਮੂੰਹ ਚੁੱਕਿਆ ਉਦੋਂ ਟਿਕਟਾਂ ਚੈੱਕ ਕਰਨ ਆ ਜਾਂਦੇ, ਇਹ ਵੀ ਕੋਈ ਵਿਹਲਾ ਟਿਕਟਾਂ ਨੀਂਦ 'ਚ ਬੋਲੀ ਜਾਵੇ ਇੱਦਾਂ ਹੀ। ਅਤੇ ਟੀਟੀ ਨੇ ਜਦੋਂ ਇੰਨੀ ਗੱਲ ਸੁਣੀ ਨਾ, ਅਤੇ ਅੱਗੋਂ ਜਵਾਬ ਦੇਣ ਲੱਗਾ ਕਿ ਮੈਂ ਟੀਟੀ ਹਾਂ, ਜਦੋਂ ਮਰਜ਼ੀ ਆ ਸਕਦਾ, ਇਹਨੂੰ ਵੀ ਗੁੱਸਾ ਚੜ੍ਹਨ ਲੱਗਾ। ਜਦੋਂ ਉਹਦੇ ਗੁੱਸੇ ਦਾ ਜਵਾਬ ਗੁੱਸੇ ਵਿੱਚ ਦੇਣ ਲੱਗਾ, ਇੱਕਦਮ ਮਹਾਂਪੁਰਸ਼ਾਂ ਦਾ ਬਚਨ ਚੇਤੇ ਆਇਆ ਕਿ 7 ਦਿਨ ਗੁੱਸਾ ਨਹੀਂ ਕਰਨਾ, ਅਜੇ ਤਾਂ ਦੂਜਾ ਦੇਣਾ ਹੀ ਹੈ। ਕਹਿੰਦੇ ਵਾਹਿਗੁਰੂ, ਹੈ ਅਜੇ ਤਾਂ ਦੂਜਾ ਦੇਣਾ ਹੀ ਹੈ। ਸੁਣਿਓ, ਉਸ ਵੇਲੇ ਪਿਆਰਿਓ ਟੀਟੀ ਨੇ ਹੱਥ ਜੋੜ ਲਏ ਇਹਦੇ ਅੱਗੇ, ਅਤੇ ਕੀ ਕਹਿੰਦਾ, ਕਹਿਣ ਲੱਗਾ, ਪਿਆਰਿਆ ਤੂੰ ਹੀ ਦੱਸ ਦੇ ਤੇਰੀ ਟਿਕਟ ਕਦੋਂ ਮੈਂ ਚੈੱਕ ਕਰਨਾ ਵਾਂ। ਹੁਣ ਕਿਸੇ ਨੇ ਕੌੜੀ ਚੀਜ਼ ਖਾਧੀ ਹੋਵੇ ਨਾ, ਮਿਰਚਾਂ ਵਾਲੀ ਚੀਜ਼ ਕੋਈ ਖਾ ਲਏ, ਮਿਰਚਾਂ ਦੇ ਉੱਤੋਂ ਮਿਰਚਾਂ ਖਾਈ ਚੱਲੀਏ, ਕਦੀ ਕੁੜੱਤਨ ਨਹੀਂ ਮੁੱਕਦੀ। ਸਿਆਣੇ ਪੁਰਸ਼ ਕਹਿੰਦੇ, ਜੇ ਮਿਰਚਾਂ ਕਿਤੇ ਖਾਧੀਆਂ ਗਈਆਂ ਨਾ, 2 ਦਾਣੇ ਖੰਡ ਦੇ ਖਾ ਲੈ। ਕਹਿੰਦੇ ਵਾਹਿਗੁਰੂ, ਵਾਹਿਗੁਰੂ, ਨਹੀਂ ਨਹੀਂ ਏਦਾਂ ਨਹੀਂ, ਗੱਜ ਕੇ ਬੋਲੋ, ਵਾਹਿਗੁਰੂ। ਸਿਆਣੇ ਪੁਰਸ਼ ਕਹਿੰਦੇ, ਜੇ ਮਿਰਚਾਂ ਖਾਧੀਆਂ ਗਈਆਂ ਨਾ, 2 ਦਾਣੇ ਖੰਡ ਦੇ ਖਾ ਲਾ। ਜਦੋਂ 2 ਦਾਣੇ ਖੰਡ ਦੇ ਖਾਏਗਾ ਨਾ, ਕੁੜੱਤਨ ਖਤਮ ਹੋਣੀ ਸ਼ੁਰੂ ਹੋ ਜਾਏਗੀ। ਕਿਸੇ ਦੇ ਬੁਰੇ ਬੋਲਾਂ ਦਾ ਜਵਾਬ, ਕੌੜੇ ਬਚਨਾਂ ਦਾ ਜਵਾਬ ਜੇ ਕੌੜੇ ਬਚਨਾਂ ਨਾਲ ਦੇਵੇਂਗਾ, ਕੰਮ ਵਧੇਗਾ। ਅਤੇ ਜੇ 2 ਮਿੰਟ ਬਰਦਾਸ਼ਤ ਕਰ ਲਏਗਾ ਨਾ, ਉਹਦੇ ਕੌੜੇ ਬੋਲਾਂ ਦਾ ਜਵਾਬ ਵੀ ਜੇ ਮਿੱਠੇ ਢੰਗ ਨਾਲ ਦੇਵੇਂਗਾ ਨਾ, ਉਹਦੇ ਉੱਤੇ ਵੀ ਇਹੋ ਜਿਹਾ ਪ੍ਰਭਾਵ ਪਏਗਾ, ਉਹ ਵੀ ਫਿਰ ਤੇਰਾ ਸਤਿਕਾਰ ਕਰਨ ਵਾਲਾ ਬਣ ਜਾਏਗਾ। ਕਹਿੰਦੇ ਵਾਹਿਗੁਰੂ, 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 ਵਾਹਿਗੁਰੂ। ਸੁਣਿਓ, ਉਹ ਟੀਟੀ ਨੇ ਜਦੋਂ ਕਿਹਾ ਨਾ, ਬਈ ਦੱਸ
ਮੇਰੇ ਕੋਲੋਂ ਗਲਤੀ ਹੋ ਗਈ ਹੈ, ਤੇਰੀ ਟਿਕਟ ਮੈਂ ਚੈੱਕ ਕਰਨ ਆ ਗਿਆ, ਤੇਰੀ ਨੀਂਦ ਮੈਂ ਖਰਾਬ ਕਰ ਦਿੱਤੀ, ਦੱਸ ਕਦੋਂ ਚੈੱਕ ਕਰਨਾ ਵਾ। ਇੱਕਦਮ ਉਹਦੇ ਅੰਦਰ ਵੀ ਸ਼ਾਂਤੀ ਆ ਗਈ, ਮਨ ਠੰਡਾ ਹੋ ਗਿਆ, ਕ੍ਰੋਧ ਸ਼ਾਂਤ। ਉੱਪਰਲੀ ਸੀਟ ਤੋਂ ਥੱਲੇ ਆਇਆ, ਕਹਿੰਦਾ ਟੀਟੀ ਸਾਹਿਬ ਮੇਰੇ ਕੋਲੋਂ ਗਲਤੀ ਹੋ ਗਈ, ਇੱਦਾਂ ਮੈਂ ਨੀਂਦ 'ਚ ਸਾਂ ਬੋਲ ਪਿਆ, ਤੁਸੀਂ ਤਾਂ ਟੀਟੀ ਹੋ, ਜਦੋਂ ਮਰਜ਼ੀ ਟਿਕਟ ਚੈੱਕ ਕਰਨ ਆ ਸਕਦੇ। ਉਹਨੇ ਟਿਕਟ ਚੈੱਕ ਕਰਾਈ ਅਤੇ ਪਿਆਰਿਓ ਟੀਟੀ ਅਗਾਂਹ ਚਲਿਆ ਗਿਆ। 15-20 ਮਿੰਟਾਂ ਬਾਅਦ ਨਾ ਜਦੋਂ ਬਾਕੀਆਂ ਦੀਆਂ ਟਿਕਟਾਂ ਚੈੱਕ ਕਰਕੇ ਵਾਪਸ ਆ ਰਿਹਾ ਨਾ, ਤਾਂ ਉਹੋ ਹੀ ਬੰਦਾ ਥਕਾਵਟ ਦੇ ਕਰਕੇ ਅੱਗੇ ਸੌਂ ਗਿਆ ਸੀ, ਰੋਟੀ ਪਾਣੀ ਖਾਧੀ ਨਹੀਂ, ਲੈ ਕੇ ਆਇਆ ਸੀ ਘਰੋਂ, ਅਤੇ ਉਹੋ ਹੀ ਬੰਦਾ ਨਾ ਆਪਣਾ ਡੱਬਾ ਖੋਲ੍ਹਿਆ ਅਤੇ ਰੋਟੀ ਪ੍ਰਸ਼ਾਦਾ ਛਕਣ ਦੀ ਤਿਆਰੀ 'ਚ ਆ। ਅਤੇ ਜਦੋਂ ਟੀਟੀ ਅੱਗੋਂ ਲੰਘਿਆ ਨਾ, ਅਤੇ ਉਸ ਵੇਲੇ ਟੀਟੀ ਨੂੰ ਵਾਰ ਮਾਰ ਕੇ ਕਹਿੰਦਾ, ਕਹਿੰਦਾ ਟੀਟੀ ਸਾਹਿਬ ਆਓ ਜਰਾ ਮੇਰੇ ਕੋਲ ਬੈਠੋ, ਮੇਰੇ ਕੋਲੋਂ ਉਦੋਂ ਗਲਤੀ ਹੋ ਗਈ, ਮੈਂ ਤਾਂ ਮੰਨਾਂਗਾ ਤੁਸੀਂ ਮੇਰੀ ਗਲਤੀ ਬਖਸ਼ ਦਿੱਤੀ ਹੈ, ਮੇਰੇ ਨਾਲ ਬਹਿ ਕੇ ਪ੍ਰਸ਼ਾਦਾ ਛਕ ਲਓ। ਕਹਦੇ ਵਾਹਿਗੁਰੂ। ਹੁਣ ਟੀਟੀ ਉਸ ਬੰਦੇ ਨਾਲ ਬਹਿ ਕੇ ਪ੍ਰਸ਼ਾਦਾ ਛਕਦਾ ਹੈ, ਉਹ ਆਪਣੇ ਘਰ ਬਾਰੇ ਦੱਸਦਾ, ਉਹ ਆਪਣੇ ਘਰ ਬਾਰੇ, ਉਹ ਆਪਣੇ ਪਰਿਵਾਰ ਬਾਰੇ ਦੱਸਦਾ, ਆਪਣੇ ਪਰਿਵਾਰ ਬਾਰੇ। ਪਿਆਰਿਓ, ਚੰਦ ਮਿੰਟਾਂ ਦੇ ਵਿੱਚ ਦੋਵੇਂ ਪੱਕੇ ਦੋਸਤ ਬਣ ਗਏ। ਧਿਆਨ ਦੇਣਾ, ਇੱਕ ਦੂਜੇ ਦਾ ਸਤਿਕਾਰ ਕਰਨ ਵਾਲੇ ਬਣ ਗਏ। ਅਤੇ ਬਣੇ ਕਿਵੇਂ? ਜਦੋਂ ਟੀਟੀ ਨੇ ਕਮਾਈ ਵਾਲੇ ਸੱਤ ਪੁਰਸ਼ਾਂ ਦਾ ਬਚਨ ਕਮਾਇਆ ਹੈ, ਜਦੋਂ ਮੰਨ ਜਦੋਂ ਮੰਨਣ ਭਗਤੀ ਵੱਲ ਪੈਰ ਵਧਾਏ ਨੇ, ਤੇ ਉਦੋਂ ਸਤਿਕਾਰ ਇੱਕ ਦੂਜੇ ਦਾ ਅੰਦਰ ਐਟੋਮੈਟਿਕ ਵੱਧ ਗਿਆ, ਜਦੋਂ ਮੰਨਣ ਭਗਤੀ ਵੱਲ ਚੱਲਿਆ, ਮੰਨਣ ਭਗਤੀ ਵੱਲ। ਤੇ ਉਸ ਵੇਲੇ ਇਹਨੇ ਆਪਣੇ ਮਨ 'ਚ ਪੱਕਾ ਪ੍ਰਣ ਕੀਤਾ, ਕਹਿੰਦਾ ਮਹਾਂਪੁਰਸ਼ਾਂ ਦਾ ਬਚਨ ਕਮਾਇਆ, 7 ਦਿਨਾਂ ਲਈ ਕ੍ਰੋਧ ਨਹੀਂ ਕਰਨਾ, ਅਤੇ ਇਹ ਮੇਰਾ ਮਿੱਤਰ ਬਣ ਗਿਆ, ਜਦੋਂ ਇਸ ਬਿਮਾਰੀ ਨੂੰ ਸਦਾ ਸਦਾ ਵਾਸਤੇ ਮੈਂ ਛੱਡ ਦਿਆਂਗਾ, ਅਤੇ ਕਿਵੇਂ ਨਹੀਂ ਗੁਰੂ ਨਾਨਕ ਮੇਰੇ 'ਤੇ, ਕਿਵੇਂ ਨਹੀਂ ਗੁਰੂ ਮੇਰੇ 'ਤੇ ਕਿਰਪਾ ਕਰੂਗਾ, ਕਿਵੇਂ ਨਹੀਂ ਪਰਮੇਸ਼ਰ ਦੀ ਕਿਰਪਾ ਵਰਤੂਗੀ। ਇਹ ਮੇਰੀ ਬੇਨਤੀ ਜੇ ਦੋਨੋਂ ਹੱਥ ਜੋੜ ਕੇ ਪਿਆਰਿਓ ਮੰਨਣ ਭਗਤੀ ਦੀ ਸ਼ੁਰੂਆਤ ਕਰੀਏ। ਜੇ ਪੂਰੀ ਬਾਣੀ ਇੱਕੋ ਵਾਰੀ ਨਹੀਂ ਮੰਨ ਸਕਦੇ, ਇੱਕ ਇੱਕ ਪੰਕਤੀ ਲੈ ਕੇ ਹਫ਼ਤੇ ਹਫ਼ਤੇ ਦਾ, ਮਹੀਨੇ ਮਹੀਨੇ ਦਾ ਬੈਣ ਲਾ, ਪਾਬੰਦੀ ਲਾ ਕਿ ਇਸ ਪੰਕਤੀ ਦੇ ਉੱਤੇ ਮੈਂ ਮਹੀਨਾ ਚੱਲਣ ਦਾ ਯਤਨ ਕਰਨਾ। ਕਈ ਵਾਰੀ ਉਹ ਸਮਾਂ ਬਣੇਗਾ ਜਦੋਂ ਤੂੰ ਥਿੜਕਣ ਲੱਗੇਗਾ, ਥਿੜਕਣ ਲੱਗੇਗਾ, ਜਦੋਂ ਉਸ ਵੇਲੇ ਆਪਣੇ ਆਪ ਨੂੰ ਤੂੰ ਸੰਭਾਲ ਗਿਆ ਨਾ, ਤੇ ਕਲਗੀਆਂ ਵਾਲਾ ਕਹੇਗਾ ਹਾਂ ਹੁਣ ਮੈਂ ਤੇਰੇ ਨਾਲ ਹਾਂ। ਕਹਦੇ ਵਾਹਿਗੁਰੂ। ਵਾਹਿਗੁਰੂ। ਇੱਕ ਮਹੀਨੇ ਦੀ ਪਾਬੰਦੀ ਲਾ, ਮੈਂ ਅੱਖਾਂ ਦੇ ਨਾਲ ਕੋਈ ਮਾੜੀ ਚੀਜ਼ ਨਹੀਂ ਵੇਖਣੀ, ਟੀਵੀ ਦੇ ਉੱਤੇ, ਮੋਬਾਈਲ ਦੇ ਉੱਤੇ, ਹੋਰ ਮਾੜੀ ਚੀਜ਼ ਨਹੀਂ ਵੇਖਣੀ। ਤੇ ਜਦੋਂ ਮਨ ਅੰਦਰੋਂ ਲਲਚਾਏਗਾ ਨਾ ਪ੍ਰਣ ਕਰਨ ਤੋਂ ਬਾਅਦ, ਜਦੋਂ ਲੱਗੇਗਾ ਵੇਖਣ, ਉਸ ਵੇਲੇ ਆਪਣੇ ਮਨ ਤੇ ਪਾਏਗਾ ਕਾਬੂ, ਤੇ ਕਲਗੀਆਂ ਵਾਲਾ ਕਹੇਗਾ ਹੁਣ ਤੇਰੀਆਂ ਹਰੇਕ ਕਾਰਜ ਨੂੰ ਸਵਾਰਨ ਦੀਆਂ ਡਿਊਟੀਆਂ ਮੈਂ ਆਪਣੇ ਸਿਰ ਤੇ ਲੈ ਲਵਾਂਗਾ। ਕਹਦੇ ਵਾਹਿਗੁਰੂ। ਵਾਹਿਗੁਰੂ। ਜਦੋਂ ਮੰਨਣ ਭਗਤੀ ਵੱਲ ਵਧਾਂਗੇ, ਮੰਨਣ ਭਗਤੀ ਵੱਲ, ਇਹ ਥੋੜ੍ਹੇ 'ਚ ਅੱਜ ਬਹੁਤਾ ਸਮਝਿਓ। ਇਹ ਜਿੰਨੇ ਪ੍ਰੇਮੀ ਇੱਥੇ ਬੈਠੇ ਹੋ ਖਾਲਸਾ ਜੀ, ਪਿਆਰਿਓ, ਗੁਰੂ ਦੇ ਸਿੱਖੋ, ਇੱਕੋ ਬੇਨਤੀ ਆ ਕਿ ਬਾਣੀ ਪੜ੍ਹਨ ਵਾਲਾ ਵੀ ਵੱਡਾ, ਬਾਣੀ ਨੂੰ ਸੁਣਨ ਵਾਲਾ ਵੀ ਵੱਡਾ, ਪਰ ਜਿਹੜਾ ਮੰਨਦਾ ਗੁਰੂ ਦੀਆਂ ਪੂਰੀਆਂ ਖੁਸ਼ੀਆਂ ਦਾ ਪਾਤਰ ਬਣ ਜਾਂਦਾ। ਗੁਰੂ ਕਿਰਪਾ ਕਰੇ। ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਪਰਮ ਪੂਜਨੀਕ ਸਤਿਕਾਰਯੋਗ ਭਾਈ ਸਾਹਿਬ ਭਾਈ ਗੋਰਖਬਾਲ ਸਿੰਘ ਜੀ, ਤਿੰਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਬੜੇ ਪਿਆਰ ਦੇ ਨਾਲ ਸਾਰੀਆਂ ਸੰਗਤਾਂ ਨੂੰ ਕੀਰਤਨ ਦੇ ਨਾਲ ਜੋੜਨ, ਗੁਰੂ ਚਰਨਾਂ ਦੇ ਨਾਲ ਜੋੜਨ। ਗੁਰੂ ਕਿਰਪਾ ਕਰੇ, ਇੱਕ ਵਾਰੀ ਇਹ ਪੰਕਤੀ ਪੜ੍ਹ ਲਓ, ਉਸ ਤੋਂ ਬਾਅਦ ਸਮਾਪਤੀ, ਕੀਰਤਨ ਕਰਦੀਆਂ ਜਿਹੜੀਆਂ ਭੁੱਲਾਂ ਹੋਈਆਂ ਬਖਸ਼ ਲੈਣੀਆਂ। ਆਓ ਬੜੇ ਪਿਆਰ ਦੇ ਨਾਲ ਪੜ੍ਹੋ, ਉਸ ਤੋਂ ਬਾਅਦ ਮਹਾਂਪੁਰਸ਼ਾਂ ਦੀ ਰਸਨਾ ਤੋਂ ਸਾਰੀਆਂ ਸੰਗਤਾਂ ਨੇ ਕੀਰਤਨ ਦਾ ਆਨੰਦ ਪ੍ਰਾਪਤ ਕਰਨਾ। ਕੋਈ ਰਸਨਾ ਮਾਂਝੀ ਨਾ ਰਹੇ, ਇੱਕ ਵਾਰੀ ਪੜ੍ਹ ਲਓ ਜੀ ਪੰਕਤੀਆਂ। ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੇ ਮਨ ਕੋਏ, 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 ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਵਾਹਿਗੁਰੂ। ਵਾਹਿਗੁਰੂ।
guru vai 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 raj ke vai guru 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 vai संगत बोले सारी वाहगुरु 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 वाह संगत बोले वाहगुरु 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 मगरले नहीं बोल रहे सारे बोलो सारे गज के वाहगुरु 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 ऐसा नाम निरंजन होए ऐसा नाम निरंजन होए ऐसा नाम निरंजन होए ऐसा महापुरशां दी रसना तो कथा कीर्तन दा गुरमत विचारां दा बड़े प्यार विच आनंद प्राप्त करो साडियां भुल्लां ना चितारदे होए बड़े प्यार विच फतेह बुलाओ जी ढिल्ली फतेह ना बुलायो गज के आखो वाहिगुरु जी का खालसा वाहिगुरु जी की फतेह।